ਮੈਂ ਪਰਮਜੀਤ ਸਿੰਘ ਪਿੰਡ ਲਲਤੋਂ ਖੁਰਦ ਜ਼ਿਲ੍ਹਾ ਲੁਧਿਆਣਾ ਦਾ ਵਸਨੀਕ ਹਾਂ। ਅਸੀਂ ਇਸ ਵਾਰੀ ਆਹ ਜਿਹੜੇ ਖੇਤ ਵਿੱਚ ਖੜ੍ਹੇ ਹਾਂ ਮਲਚਿੰਗ ਦੇ ਨਾਲ ਬਾਈ ਜੀ ਗੁਰਪ੍ਰੀਤ ਸਿੰਘ ਦਬੜੀਖਾਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਉਹਨਾਂ ਦੇ ਯੂਟਿਊਬ ਤੋਂ ਲੈਕਚਰ ਸੁਣ ਕੇ ਪ੍ਰਭਾਵਿਤ ਹੋ ਕੇ ਲਗਭਗ ਇੱਕ ਏਕੜ ਜਗ੍ਹਾ ਦੇ ਵਿੱਚ ਅਸੀਂ ਮਲਚਿੰਗ ਨਾਲ ਕਣਕ ਬੀਜੀ ਸੀ। ਜਦੋਂ ਅਸੀਂ ਇਸ ਬੀਜਣ ਦੀ ਤਿਆਰੀ ਕਰਦੇ ਸੀ ਤਾਂ ਜਿਹੜੇ ਵੀ ਸਾਡੇ ਪਿੰਡ ਦੇ ਪੁਰਾਣੇ ਬਜ਼ੁਰਗ ਸੀ ਸਾਰੇ ਇਹ ਕਹਿੰਦੇ ਸੀ ਵੀ ਇਹ ਇਸ ਲੋੜ ਕਦੇ ਕਣਕ ਨਹੀਂ ਹੋ ਸਕਦੀ, ਅਤੇ ਮੈਂ ਕਿਹਾ ਵੀ ਆਪਾਂ ਤਜਰਬੇ ਦੇ ਤੌਰ ਦੇ ਉੱਤੇ ਇਹ ਤਜਰਬਾ ਕਰਨਾ, ਤਜਰਬਾ ਕਰਕੇ ਪਤਾ ਲੱਗੂਗਾ ਵੀ ਕਿਵੇਂ ਹੁੰਦੀ ਆ। ਤਾਂ ਮੈਨੂੰ ਉਹਨਾਂ ਲੋਕਾਂ ਨੇ ਇਹ ਕਿਹਾ ਕਿ ਤੂੰ ਆਪਦੀ ਇਹ ਅਕਲ ਦਾ ਜਲੂਸ ਕੱਢ ਰਿਹਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਅਕਲ ਦਾ ਜਲੂਸ ਕੱਢ ਲੈਣ ਦਿਓ ਮੈਨੂੰ, ਜੇ ਮੇਰੀ ਅਕਲ ਦਾ ਜਲੂਸ ਵਧੀਆ ਨਿਕਲ ਗਿਆ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਨੂੰ ਇਲਾਕੇ ਨੂੰ ਫਾਇਦਾ ਹੋਊਗਾ ਇਸ ਤੋਂ। ਇਸ ਲਈ ਕਣਕ ਮੈਂ ਬੀਜੀ, ਕਣਕ ਇਹਦੇ ਵਿੱਚ ਅਸੀਂ 50 ਕਿਲੋ ਕਣਕ ਦਾ ਬੀਜ 30-86 ਦਾ ਪਾਇਆ, 50 ਕਿਲੋ ਹੀ ਡਾਈ ਪਾਇਆ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਇਹਨੂੰ ਇੱਕ ਗੈਟ ਉੱਚੀ ਰੱਖ ਕੇ ਕਟਰ ਫੇਰਨਾ। ਅਸੀਂ ਕਟਰ ਜਿਵੇਂ ਪਹਿਲਾਂ ਝੋਨੇ ਦਾ ਫੇਰਦੇ ਸੀ ਉਸੇ ਤਰੀਕੇ ਨਾਲ ਹੀ ਕਟਰ ਫੇਰ ਦਿੱਤਾ ਅਤੇ ਪਾਣੀ ਲਾ ਦਿੱਤਾ। ਉਸ ਤੋਂ ਬਾਅਦ ਜਦੋਂ ਹਫ਼ਤੇ ਬਾਅਦ ਕਣਕ ਬਹੁਤ ਹੀ ਵਧੀਆ ਉੱਗੇ ਆਈ ਤਾਂ ਫਿਰ ਲੋਕ ਸਾਰੇ ਕਹਿਣ ਲੱਗ ਗਏ ਵੀ ਹਾਂ ਕਣਕ ਦਾ ਜੰਮ ਬਹੁਤ ਆ। ਅਤੇ ਹੁਣ ਅੱਜ ਇਹ ਪਰਸੋਂ 15 ਤਰੀਕ ਨੂੰ ਇਹ ਕਣਕ ਵੱਢੀ ਗਈ ਆ, 27 ਨਵੰਬਰ ਨੂੰ ਕਣਕ ਇਹ ਬੀਜੀ ਗਈ ਸੀ ਅਤੇ ਅੱਜ ਇਹ ਅਸੀਂ ਕੱਲ੍ਹ ਪੂਰੀ ਕਣਕ ਇਹ ਕੰਢੇ ਦੇ ਉੱਤੇ ਚਾੜ ਕੇ ਅਤੇ ਪੂਰਾ ਖੇਤ ਮਿਣ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਸਾਡੀ ਇਸ ਕਣਕ ਦਾ ਝਾੜ ਪੂਰਾ 22 ਕੁਇੰਟਲ ਦਾ ਆਇਆ। ਮੇਰੇ ਘਰ ਹਜੇ ਕਣਕ ਪਈ ਆ, ਬੋਰੀਆਂ ਪਈਆਂ, ਆਹ ਮੇਰਾ ਖੇਤ ਪਿਆ। ਜੇ ਕਿਸੇ ਭੈਣ ਭਾਈ ਨੇ ਲਲਤੋਂ ਖੁਰਦ ਪਿੰਡ ਬੱਦੋਵਾਲ ਛਾਉਣੀ ਫਿਰੋਜ਼ਪੁਰ ਰੋਡ ਤੋਂ ਸਿਰਫ 3 ਕਿਲੋਮੀਟਰ 'ਤੇ ਆ, ਕੋਈ ਵੀ ਆ ਕੇ ਦੇਖ ਸਕਦਾ ਮਿਲ ਸਕਦਾ ਅਤੇ ਆਹ ਜਿਹੜਾ ਖੇਤ ਆ ਇਹ ਬਾੜੀ ਵਾਲਾ ਖੇਤ ਸਾਡਾ ਵੱਜਦਾ, ਕੋਈ ਆ ਕੇ ਇੱਥੇ ਦੇਖ ਸਕਦਾ। ਔਰ ਸਾਰੇ ਤਕਰੀਬਨ 10-15 ਪਰਿਵਾਰਾਂ ਨੂੰ ਇਹ ਪਤਾ ਵੀ ਆ, ਤਕਰੀਬਨ ਸਾਰੇ ਹੀ ਪਤਾ ਵੀ ਇਹ ਕਣਕ ਦੂਜੇ ਲੋੜ ਚਿੱਟੇ ਨਾਲ ਮਲਚਿੰਗ ਤੌਰ 'ਤੇ ਬੀਜੀ ਹੋਈ ਆ ਅਤੇ ਇਹਦਾ ਬਹੁਤ ਵਧੀਆ ਅਸਰ ਹੋਇਆ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਇਹ ਕਹੂੰਗਾ ਕਿ ਮਿਸਤਰੀਆਂ ਦੇ ਚੁਗਲ 'ਚੋਂ ਨਿਕਲੋ, ਮਿਸਤਰੀ ਔਰ ਅਫਸਰ ਵੱਡੇ ਵੱਡੇ ਰਲ ਕੇ ਆਪਾਂ ਨੂੰ ਚੂੰਡ ਰਹੇ ਆ, ਕਿਉਂਕਿ ਅਫਸਰ ਇਹ ਕਹਿੰਦੇ ਵੀ ਫਲਾਨੇ ਮਿਸਤਰੀ ਦਾ ਹੀ ਹੈਪੀ ਸੀਡਰ ਲੈਣਾ ਜਿਹੜਾ ਕਿ ਬਹੁਤ ਫਿਰ ਮਹਿੰਗੇ ਭਾਅ 'ਤੇ ਸਾਨੂੰ ਮਿਲਦਾ। ਸਾਨੂੰ ਸਬਸਿਡੀ ਤਾਂ ਕਹਿ ਦਿੰਦੇ ਆ, ਲੇਕਿਨ ਸਬਸਿਡੀ ਤਾਂ ਮਿਸਤਰੀ ਪਹਿਲਾਂ ਹੀ ਉਦੋਂ ਐਡ ਕਰਕੇ ਸਾਨੂੰ ਮਹਿੰਗੇ ਕਰਕੇ ਦਿੰਦੇ ਆ। ਬਚੋ, ਅਕਲ ਨਾਲ ਤੋਂ ਕੰਮ ਲਓ, ਇਸ ਵਿਧੀ ਮੁਤਾਬਕ ਬੀਜੋ। ਅਸੀਂ ਤਾਂ ਅੱਗੇ ਨੂੰ ਜ਼ਿਆਦਾ ਤੋਂ ਜ਼ਿਆਦਾ ਸਾਰੀ ਕਣਕ ਬੀਜਾਂਗੇ ਇਸ ਵਿਧੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੇਰੇ ਨਾਲ ਪਰਮਿੰਦਰ ਸਿੰਘ ਖੜ੍ਹੇ ਆ, ਇਹ ਦੱਸਣਗੇ ਤੁਹਾਨੂੰ ਵੀ ਇਹਨਾਂ ਨੂੰ ਕਿਵੇਂ ਲੱਗਿਆ ਇਹ ਤਜਰਬਾ। ਮੈਂ ਪਰਮਿੰਦਰ ਸਿੰਘ, ਪਿੰਡ ਲਲਤੋਂ ਖੁਰਦ, ਜ਼ਿਲ੍ਹਾ ਲੁਧਿਆਣਾ। ਮੇਰੇ ਦੋਸਤ, ਭਰਾ ਵਰਗੇ ਦੋਸਤ ਪਰਮਜੀਤ ਸਿੰਘ, ਜਿਨ੍ਹਾਂ ਨੇ ਇਹ 50 ਕਿਲੋ ਬੀਜ ਪਾ ਕੇ, 50 ਕਿਲੋ ਖਾਦ ਪਾ ਕੇ ਮਸ਼ੀਨ 'ਤੇ ਵੱਢਣ ਤੋਂ ਬਾਅਦ ਇਕੱਲਾ ਕਟਰ ਹੀ ਫੇਰਿਆ। ਸਾਫ਼ ਲਫ਼ਜ਼ਾਂ 'ਚ ਮੈਂ ਦੱਸ ਦਿੰਦਾ ਵੀ ਉਹ ਕਾਹਨੂੰ, ਕਈ ਜਿਮੀਦਾਰਾਂ ਨੂੰ ਮਲਚਰ ਦਾ ਨਹੀਂ ਪਤਾ, ਇਕੱਲਾ ਕਟਰ ਹੀ ਫੇਰਿਆ ਜਿਹੜਾ ਟੰਡਿਆਂ ਦੇ ਆਪਾਂ ਫੇਰਦੇ ਹੁੰਦੇ ਸੀਗੇ। ਫੇਰ ਕੇ ਉਦੋਂ ਮਗਰੋਂ ਪਾਣੀ ਲਾ ਤਾ, ਪਾਣੀ ਤੋਂ 10 ਦਿਨ ਬਾਅਦ ਬਹੁਤ ਵਧੀਆ ਕਣਕ ਹਰੀ ਹੋਈ। ਇਹ ਮੈਂ ਨਾਲ ਵਢਾ ਕੇ ਗਿਆ, ਇਹਨੂੰ ਦੇਖਦੇ ਵੀ ਰਹੇ ਹਾਂ, ਔਰ ਇਹ 'ਤੇ ਗੁੱਲੀ ਡੰਡੇ ਵਾਲੀ ਦਵਾਈ ਵੀ ਬਿਲਕੁਲ ਨਹੀਂ ਪਈ, ਰਿਓ ਵੀ ਮਤਲਬ ਯੂਰੀਆ 2 ਗੇਰੀ ਉਹ ਪਿਆ, 3 ਗੇਰੀ ਪਿਆ ਨਹੀਂ। 80 ਕਿਲੋ ਯੂਰੀਆ ਪਿਆ ਵਾ, 2 ਹੀ ਗੇਰੀ, ਮਤਲਬ 3 ਗੇਰੀ ਆਮ ਪਾਉਂਦੇ ਆ ਜਿਮੀਦਾਰ, ਉਹ ਵੀ ਨਹੀਂ ਪਿਆ। ਕਣਕ ਦਾ ਝਾੜ ਪੂਰਾ ਵਧੀਆ ਰਿਹਾ। ਨਾਲ ਵਢਾ ਕੇ ਗਿਆ ਮੈਂ, ਊਂ ਵੀ ਜਦੋਂ ਕਿਤੇ ਲੰਘਦੇ ਕਰਦੇ ਸੀ, ਦੇਖਦੇ ਕਰਦੇ ਸੀਗੇ, ਮੈਂ ਵੀ ਗਾਹਾਂ ਨੂੰ ਵੱਧ ਤੋਂ ਵੱਧ ਇਸ ਢੰਗ ਦਾ ਮਤਲਬ ਬੀਜੂੰਗਾ। ਅਤੇ ਜਿਹੜੇ ਮਤਲਬ ਮੇਰੇ ਅਫਸਰ ਸਾਹਿਬਾਨ ਨੇ, ਉਹ ਵੀ ਥੋੜ੍ਹਾ ਜਿਹਾ ਬਿਜਲੀ ਬੋਰਡ ਨੂੰ ਪ੍ਰੇਰਿਤ ਕਰਨ ਵੀ ਮਤਲਬ ਨਾਲ ਤਾਂ ਪ੍ਰਦੂਸ਼ਣ ਖਤਮ ਹੁੰਦਾ, ਉਦੋਂ ਥੋੜ੍ਹੀ ਜਿਹੀ ਲਾਈਟ ਦੇ ਦੇਣ ਤਾਂ ਕਿ ਪਾਣੀ ਲਾਉਣਾ ਸੌਖਾ ਰਹੇ, ਇਹ ਫਸਲ ਬੀਜਣੀ ਸੌਖੀ ਰਹੇ, ਨਾਲੇ ਪ੍ਰਦੂਸ਼ਣ ਖਤਮ ਹੋ ਜੂ। ਜ਼ਿਮੀਦਾਰ ਦੇ ਸਿਰ ਜਿਹੜਾ ਭਾਂਡਾ ਭੰਨਿਆ ਜਾਂਦਾ ਪ੍ਰਦੂਸ਼ਣ ਦਾ, ਉਹ ਬਿਲਕੁਲ ਹੀ ਜ਼ਿਮੀਦਾਰ ਦੇ ਸਿਰ ਨਹੀਂ ਭੰਨ ਹੋਊਗਾ, ਹੋਰ ਮਹਿਕਮੇ ਸਿਰ ਭੰਨਿਆ ਜਾਇਆ ਕਰੂ, ਹੋਰ ਫੈਕਟਰੀਆਂ ਵਾਲਿਆਂ ਸਿਰ, ਕਾਰਾਂ ਵਾਲਿਆਂ ਸਿਰ, ਇਹਨਾਂ ਸਿਰ ਭੰਨਿਆ, ਜ਼ਿਮੀਦਾਰ ਮੁਕਤ ਹੋ ਜੂਗੇ ਭਾਂਡੇ ਤੋਂ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।